never be the same. You're the only one that's making sense to me. When I close my eyes, you're the one I see. There's no other way I could ever be without you, ਸਿਕਾ ਦੋਸਤੋ। ਮੈਂ ਇਕਬਾਲ ਸਿੰਘ, ਰਾਈਟਰ ਆਫ ਜਲੰਧਰ ਬਾਈਪਾਸ, ਅਤੇ ਅੱਜ ਅਸੀਂ ਟ੍ਰਿਪ ਕਰ ਰਹੇ ਹਾਂ ਡਲਹੌਜ਼ੀ ਦਾ। ਅਤੇ ਤਕਰੀਬਨ ਜਿਹੜਾ ਅਸੀਂ 8:30-9:15 ਵਜੇ ਸਵੇਰੇ ਇੱਥੋਂ ਚੱਲ ਪਏ ਸੀ ਆਪਣੇ ਪਿੰਡ ਤੋਂ। ਅਤੇ ਰਸਤਾ ਤੈਅ ਕਰਦੇ ਸੀ ਇਸ ਵੇਲੇ ਜਿਹੜਾ ਉਹ ਰੋਡ ਦੇ ਉੱਤੇ ਦਸੂਆ ਟੱਪ ਗਏ ਹਾਂ, ਅਤੇ ਮੋਹਰੇ ਜਿਹੜਾ ਉਹ ਪਠਾਨਕੋਟ ਦੇ ਤਕਰੀਬਨ 30 ਕਿਲੋਮੀਟਰ ਦੀ ਬਾਟ 'ਤੇ। ਰਸਤੇ ਦੇ ਵਿੱਚ ਇੱਕ ਢਾਬਾ ਆ, ਅੰਨਪੂਰਨਾ ਢਾਬਾ, ਤੁਸੀਂ ਦੇਖ ਸਕਦੇ ਹੋ ਪਿੱਛੇ, ਜਿੱਥੇ ਅਸੀਂ ਰੁਕੇ ਹਾਂ ਚਾਹ ਪਾਣੀ ਦੇ ਲਈ। ਅਤੇ ਇੱਥੋਂ ਜਿਹੜਾ ਆ ਉਹ ਬ੍ਰੇਕਫਾਸਟ ਕਰਕੇ ਅਸੀਂ ਜਿਹੜਾ ਅੱਗੇ ਚੱਲ ਪੈਣਾ ਆ। ਅਤੇ ਬਹੁਤ ਸੋਹਣੀ ਲੋਕੇਸ਼ਨ ਆ, ਬਿਲਕੁਲ ਰੋਡ ਦੇ ਨਾਲ। ਅਤੇ ਇੱਥੇ ਜਿਹੜੇ ਆ ਉਹ ਦਰੱਖਤ ਦੌਲੇ ਕਾਫੀ ਦਿਖਾਈ ਦੇ ਰਹੇ ਆ। ਕਈ ਦਿਨਾਂ ਤੋਂ ਜਿਹੜਾ ਟ੍ਰਿਪ ਦਾ ਪ੍ਰੋਗਰਾਮ ਸੀਗਾ, ਅਤੇ ਕੱਲ੍ਹ ਥੋੜ੍ਹਾ ਜਿਹਾ ਬਾਰਿਸ਼ ਦੇ ਨਾਲ ਥੋੜ੍ਹਾ ਜਿਹਾ ਲੱਗਿਆ ਸੀਗਾ ਕਿ ਸ਼ਾਇਦ ਕੋਈ ਪ੍ਰੋਬਲਮ ਰੁਕਾਵਟ ਹੋਊਗੀ, ਪਰ ਸਵੇਰ ਤੋਂ ਜਿਹੜਾ ਮੌਸਮ ਆ ਅੱਜ ਬਹੁਤ ਵਧੀਆ ਕਲੀਅਰ ਆ, ਬੱਦਲ ਵੀ ਆ ਅਤੇ ਮਾੜੀ ਮਾੜੀ ਧੁੱਪ ਵੀ ਆ, ਅਤੇ ਸੁਹਾਵਣਾ ਮੌਸਮ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਸ ਤਰ੍ਹਾਂ ਦਾ ਮੌਸਮ ਆ। ਅਤੇ ਇਹਦੇ ਵਿੱਚ ਅਸੀਂ ਟ੍ਰਿਪ ਦਾ ਇੰਜੋਏ ਕਰ ਰਹੇ ਹਾਂ, ਪੂਰੀ ਫੈਮਿਲੀ ਆ, ਫੈਮਿਲੀ ਦੇ ਵਿੱਚ ਸਾਰੇ ਘਰ ਦੇ, ਅਤੇ ਮੇਰੇ ਨਾਲ ਜਿਹੜੇ ਆ ਉਹ ਭੂਤਾ ਤੋਂ ਰਣਜੀਤ ਸਿੰਘ, ਉਹ ਵੀ ਨਾਲ ਸ਼ਿਰਕਤ ਕਰ ਰਹੇ ਆ। ਅਤੇ ਬਾਕੀ ਜਿਹੜਾ ਅਪਡੇਟ ਅਸੀਂ ਉੱਥੇ ਜਾ ਕੇ ਨਾਲ ਨਾਲ ਕਰਦੇ ਰਹਾਂਗੇ। ਬਾਕੀ ਅਗਲੀ ਕਲਿੱਪ ਦੇ ਉੱਤੇ la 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 la
And finally we reached in the way of Dalhousie. ਅਸੀਂ ਇੱਥੇ ਇੱਕ ਲੋਕੇਸ਼ਨ 'ਤੇ ਰੁਕੇ ਹੋਏ ਹਾਂ ਜਿੱਥੇ ਰਣਜੀਤ ਸਾਗਰ ਡੈਮ ਦਿਖਾਈ ਦੇ ਰਿਹਾ ਅਤੇ ਇੱਥੋਂ ਪਹਾੜਾਂ ਦੀ ਖੂਬਸੂਰਤ ਲੋਕੇਸ਼ਨ ਆ ਜੋ ਬਹੁਤ ਹੀ ਖੂਬਸੂਰਤ ਨਜ਼ਾਰਾ ਪੇਸ਼ ਕਰ ਰਹੀ ਆ, ਬਹੁਤ ਖੂਬਸੂਰਤ ਸੀਨਰੀਆਂ, ਗ੍ਰੀਨ ਵਾਟਰ ਦਿਖਾਈ ਦੇ ਰਿਹਾ ਅਤੇ ਪਹਾੜਾਂ ਦੇ ਵਿੱਚ ਵੈਲੀਜ਼ ਦਿਖਾਈ ਦੇ ਰਹੀਆਂ, ਆਸਮਾਨ ਦੇ ਵਿੱਚ ਚਿੱਟੇ ਕਾਲੇ ਬੱਦਲ ਛਾਏ ਹੋਏ ਆ ਅਤੇ ਇੱਥੇ ਸਾਡੇ ਜਿਹੜੇ ਆ ਉਹ ਲੋਕੇਸ਼ਨ 'ਤੇ ਫੋਟੋਆਂ ਖਿੱਚ ਰਹੇ ਆ ਅਤੇ ਇੱਥੋਂ ਤਕਰੀਬਨ 50 ਕਿਲੋਮੀਟਰ ਤੱਕ ਅੱਗੇ ਅਸੀਂ ਚਲੇ ਜਾ, ਬਾਕੀ ਮਿਲਦੇ ਹਾਂ ਜੀ ਉੱਥੋਂ ਜਾ ਕੇ. In a moment, I know that everything could change. And I know that my life would never be the same. You're the only one that's making sense to me. When I close my eyes, you're the one I see. There's no other way I could ever be without you, babe. Now everything I do is over loving you. It's not something that we used to. No other way to say I need you every day. And now I'm gonna change my ways. And it's a part of you I never wanna lose. I'll do anything you want me to. Like any other day, I know I'll find a way. And if ever I'm alone, you'll say I know that everything could change. And I know that my life would never be the same. You're the only one that's making sense to me. We go hide away in day
ਦੋਸਤੋ ਤੇ ਜਿਵੇਂ ਅਸੀਂ ਪਹਿਲਾਂ ਤੋਂ ਆਪਾਂ ਪਾ ਰਹੇ ਸੀਗੇ ਬਲੌਗ ਤੇ ਉੱਤੇ ਤੇ ਫਾਈਨਲੀ ਅਸੀਂ ਡਲਹੌਜ਼ੀ ਦੇ ਵਿੱਚ ਪਹੁੰਚ ਗਏ ਹਾਂ ਤੇ ਇੱਥੇ ਅਸੀਂ ਕਮਰਾ ਲੈ ਲਿਆ ਪੂਰੀ ਫੈਮਿਲੀ ਦੇ ਦੋ ਕਮਰੇ ਬਹੁਤ ਸੋਹਣੇ ਲੱਗ ਗਏ ਸਾਨੂੰ ਚੀਪ ਰੇਟ ਦੇ ਉੱਤੇ ਕਾਫੀ ਸਾਨੂੰ ਘੁੰਮਣਾ ਪਿਆ ਕਾਫੀ ਤੁਰਨਾ ਪਿਆ ਤੇ ਇੱਥੇ ਜਿਹੜਾ ਆ ਹੁਣ ਲੋਕੇਸ਼ਨ ਬਹੁਤ ਸੋਹਣੀ ਆ ਆਲੇ ਦੁਆਲੇ ਜਿਹੜੇ ਆ ਉਹ ਪਹਾੜ ਹਰਿਆਲੀ ਸਭ ਦਿਖਾਈ ਦੇ ਰਹੇ ਆ ਬੱਦਲ ਜਿਹੜੇ ਆ ਉਹ ਪਹਿਲਾਂ ਧੁੰਦ ਸੀਗੀ ਇੱਥੇ ਕੁਛ ਵੀ ਦਿਖਾਈ ਨਹੀਂ ਦੇ ਰਿਹਾ ਸੀਗਾ ਤਾਂ ਹੌਲੀ ਹੌਲੀ ਜਿਹੜਾ ਮੌਸਮ ਆ ਉਹ ਕਲੀਅਰ ਹੋ ਰਿਹਾ ਅਤੇ ਤੁਸੀਂ ਦੇਖ ਸਕਦੇ ਆ ਇੱਧਰ ਨੂੰ ਬਹੁਤ ਸੋਹਣੀ ਜਿਹੜੀ ਲੋਕੇਸ਼ਨ ਹੈ ਇੱਥੋਂ ਨਜ਼ਰ ਆ ਰਹੀ ਕੈਮਰੇ ਦੇ ਵਿੱਚ ਆਲੇ ਦੁਆਲੇ ਵਿਊਜ਼ ਅਤੇ ਥੱਲੇ ਹੋਟਲ ਜਿਹੜੇ ਆ ਉਹ ਬਣੇ ਹੋਏ ਆ ਇਸ ਵੇਲੇ ਅਸੀਂ ਸੇਂਟ ਜੋਨਸ ਚਰਚ ਦੇ ਵਿੱਚ ਡਲਹੌਜ਼ੀ ਦੇ ਵਿੱਚ ਹਾਂ ਅਤੇ ਅੰਦਰ ਬਿਲਕੁਲ ਸ਼ਾਂਤ ਮਾਹੌਲ ਅਤੇ ਹੁਣ ਉਹਨਾਂ ਨੇ ਇੱਕ ਉਹ ਭਜਨ ਵਗੈਰਾ ਉਹ ਲਾਏ ਆ ਤੁਸੀਂ ਅੰਦਰਲਾ ਨਜ਼ਾਰਾ ਦੇਖ ਸਕਦੇ ਹਾਂ
ਬੜਾ ਸਕੂਨ ਮਿਲਦਾ ਜਦੋਂ ਅਸੀਂ ਇੱਦਾਂ ਦੀ ਕਿਸੇ ਵੀ ਜਗ੍ਹਾ ਦੇ ਉੱਤੇ ਜਿਹੜੀ ਉਹ ਪਰਮਾਤਮਾ ਨਾਲ ਰਿਲੇਟਡ ਜਿਹੜੀ ਹੁੰਦੀ ਹੈ ਜਿੱਥੇ ਅਸੀਂ ਜਾਂਦੇ ਹਾਂ, ਚਾਹੇ ਉਹ ਗੁਰਦੁਆਰਾ, ਮੰਦਰ, ਮਸਜਿਦ, ਚਰਚ, ਰੱਬ ਦੇ ਘਰ ਸਾਰੇ ਇੱਕੋ ਜਿਹੇ ਹੁੰਦੇ ਆ। ਬਾਕੀ ਅਗਲੀ ਲੋਕੇਸ਼ਨ